ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਿੱਧੂ ਚੱਕਵਾਲਾ YouTube ਚੈਨਲ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਆਪਾਂ ਰਾਵੀ ਫੌਂਟ ਜਿਹੜਾ ਪੰਜਾਬੀ ਦੇ ਵਿੱਚ ਆ ਉਸ 'ਤੇ ਆਪਾਂ ਵੀਡੀਓ ਬਣਾਉਣ ਲੱਗੇ ਹਾਂ। ਅਗਰ ਤੁਸੀਂ ਰਾਵੀ ਫੌਂਟ ਦੇ ਵਿੱਚ ਆਪਣੀ ਸਪੀਡ ਨੂੰ ਇਨਕਰੀਜ਼ ਕਰਨਾ ਚਾਹੁੰਦੇ ਹੋ, ਤੁਹਾਨੂੰ ਇਸ ਬਾਰੇ ਪਤਾ ਨਹੀਂ ਤੁਸੀਂ ਕਿਵੇਂ ਇਸ ਦੀ ਸਪੀਡ ਨੂੰ ਇਨਕਰੀਜ਼ ਕਰਨਾ, ਜਾਂ ਜਿੰਨੇ ਵੀ ਸਿੰਬਲ ਇਹਦੇ ਵਿੱਚ ਪੈਂਦੇ ਨੇ, ਚਾਹੇ ਇੰਟੈਰੋਗੇਟਿਵ ਸਾਈਨ ਹੋਵੇ, ਚਾਹੇ ਇੱਕ ਓਂਕਾਰ ਸਾਈਨ ਹੋਵੇ, ਚਾਹੇ ਐਕਸਕਲਾਮੇਟਰੀ ਸਾਈਨ ਆ, ਬ੍ਰੈਕਟ ਆ, ਇਨਵਾਈਟਡ ਕੌਮੇ ਆ, ਸਿੰਗਲ ਕੌਮੇ ਆ, ਡਬਲ ਕੌਮੇ ਆ, ਇਸ ਦੀਆਂ ਸ਼ਾਰਟਕਟ ਕੀਜ਼ ਨੇ। ਤੁਸੀਂ ਸ਼ਾਰਟਕਟ ਕੀਜ਼ ਦੀ ਹੈਲਪ ਦੇ ਨਾਲ ਤੁਸੀਂ ਕੀਜ਼ ਨੂੰ ਪਾਉਣਾ ਹੈ। ਇਸ ਕਰਕੇ ਇਹ ਵੀਡੀਓ ਥੋੜ੍ਹੀ ਜਿਹੀ ਲੰਮੀ ਹੋਏਗੀ। ਇਸ ਤੋਂ ਪਹਿਲਾਂ ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਇਹ ਘੰਟੀ ਵਾਲਾ ਬਟਨ ਦਬਾ ਕੇ ਸਭ ਤੋਂ ਪਹਿਲਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ, ਤਾਂ ਜੋ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤਾਂ ਉਸ ਦਾ ਨੋਟੀਫਿਕੇਸ਼ਨ ਸਿੱਧਾ ਤੁਹਾਨੂੰ ਪ੍ਰਾਪਤ ਹੋਵੇ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ MS ਵਰਡ ਓਪਨ ਕਰਦੇ ਹਾਂ। ਤੁਹਾਡੀ ਸਕਰੀਨ ਦੇ ਸਾਹਮਣੇ ਤੁਹਾਨੂੰ ਦਿਖਾ ਰਿਹਾ MS ਵਰਡ ਜਿਹੜਾ ਓਪਨ ਹੋ ਚੁੱਕਿਆ। ਸਭ ਤੋਂ ਪਹਿਲਾਂ ਆਪਾਂ ਦੁਬਿੰਦੀ ਦੀ ਗੱਲ ਕਰਦੇ। ਦੁਬਿੰਦੀ, ਜਿਹਨੂੰ ਪੰਜਾਬੀ ਦੇ ਵਿੱਚ ਦੁਬਿੰਦੀ ਕਹਿੰਦੇ ਆ, ਉਹ ਕਿਵੇਂ ਪਾਉਣੀ ਆ? ਉਹਦਾ ਜਿਹੜਾ ਦੁਬਿੰਦੀ ਦਾ ਜਿਹੜਾ ਕੋਡ ਹੈ ਉਹ ਹੈਗਾ ਅਲਟਰ ਪਲੱਸ 58 LALT ਪਲੱਸ 58। ਅਲਟਰ ਪਲੱਸ 58 ਪ੍ਰੈਸ ਕਰਕੇ ਆਪਾਂ ਜਿਹੜੀ ਦੁਬਿੰਦੀ ਇਹ ਵੀ ਪਾ ਸਕਦੇ। ਤੁਹਾਨੂੰ ਪਾ ਕੇ ਦਿਖਾਉਣਾ ਲਾਈਵ। ਲੈਂਗੁਏਜ ਚੇਂਜ ਕਰਾਂਗੇ ਆਪਾਂ, ਇੱਥੋਂ ਪੰਜਾਬੀ ਕਰਾਂਗੇ। ਅਲਟਰ 58 ਆਹ ਦੇਖੋ, ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾਉਣਾ। ਆਹ ਦੇਖੋ ਦੁਬਿੰਦੀ ਜਿਹੜੀ ਪੈ ਚੁੱਕੀ ਹੈ ਜਦੋਂ ਮੈਂ ਅਲਟਰ ਤੇ F8 ਨੂੰ ਪ੍ਰੈਸ ਕੀਤਾ। ਹੁਣ ਨੈਕਸਟ ਸਿੰਬਲ ਪਾ ਕੇ ਦਿਖਾਵਾਂਗਾ ਤੁਹਾਨੂੰ। ਇੰਟੈਰੋਗੇਟਿਵ ਸਾਈਨ ਪਾਉਣਾ ਸਿੰਬਲ ਆਪਾਂ। ਇੰਟੈਰੋਗੇਟਿਵ ਸਿੰਬਲ ਨੂੰ ਪਾਉਣ ਦੇ ਲਈ ਤੁਹਾਨੂੰ ਮੈਂ ਦਿਖਾ ਰਿਹਾ। ਇੰਟੈਰੋਗੇਟਿਵ ਸਿੰਬਲ ਪਾਉਣ ਦੇ ਲਈ ਰਾਵੀ ਦੇ ਵਿੱਚ ਜਿਹੜਾ ਤੁਹਾਡੇ ਕੀਬੋਰਡ 'ਤੇ ਲੈਫਟ ਸਾਈਡ 'ਤੇ ਅਲਟਰ ਹੈ, ਤੁਸੀਂ ਉਸ ਨੂੰ ਯੂਜ਼ ਕਰਨਾ ਹੈ। ਅਲਟਰ ਨੂੰ ਮੈਂ ਪ੍ਰੈਸ ਕੀਤਾ, ਛੱਡਿਆ ਨਹੀਂ ਹਜੇ। 63 ਨੰਬਰ ਪ੍ਰੈਸ ਕਰਾਂਗੇ ਆਪਾਂ। ਆਹ ਦੇਖੋ ਤੁਹਾਡੀ ਸਕਰੀਨ ਦੇ ਸਾਹਮਣੇ, ਆਪਾਂ ਮੈਂ ਜ਼ੂਮ ਕਰਕੇ ਦਿਖਾਉਣਾ। ਅਲਟਰ 63 ਮੈਂ ਪ੍ਰੈਸ ਕੀਤਾ, ਇੰਟੈਰੋਗੇਟਿਵ ਸਾਈਨ ਆ ਗਿਆ। ਹੁਣ ਜੇ ਗੱਲ ਕਰੀਏ, ਕਈ ਵਾਰ ਆਪਾਂ ਨੂੰ ਪੈਰਾਗ੍ਰਾਫ ਦੇ ਵਿੱਚ ਇੰਟੈਰੋਗੇਟਿਵ ਸਾਈਨ ਵੀ ਆ ਜਾਂਦਾ, ਉਹ ਕਿਵੇਂ ਪਾਵਾਂਗੇ ਆਪਾਂ? ਕੀਬੋਰਡ ਦੀ ਲੈਫਟ ਸਾਈਡ ਵਾਲੇ ਅਲਟਰ ਨੂੰ ਯੂਜ਼ ਕਰਨਾ ਆਪਾਂ। ਮੈਂ ਅਲਟਰ ਨੂੰ ਪ੍ਰੈਸ ਕੀਤਾ, ਛੱਡਿਆ ਨਹੀਂਗਾ। 33 ਪ੍ਰੈਸ ਕਰੂੰਗਾ, 33 ਨੰਬਰ 33 ਅਲਟਰ ਤੇ 33 ਅਲਟਰ ਤੇ 33 ਨੂੰ ਜਦੋਂ ਮੈਂ ਪ੍ਰੈਸ ਕੀਤਾ, ਜਿਹੜਾ ਐਕਸਕਲਾਮੇਟਰੀ ਸਾਈਨ ਜਿਹੜਾ ਪੈ ਗਿਆ ਆ ਤੁਹਾਡੇ ਸਾਹਮਣੇ ਸਕਰੀਨ 'ਤੇ। ਫਿਰ ਮੈਂ ਜ਼ੂਮ ਕਰਕੇ ਦਿਖਾ ਰਿਹਾ। ਇਹਨੂੰ ਪੰਜਾਬੀ ਦੇ ਵਿੱਚ ਵਿਸ਼ਰਾਮ ਚਿੰਨ੍ਹ ਕਹਿੰਦੇ ਆ। ਠੀਕ ਹੈ ਜੀ। ਹੁਣ ਆਪਾਂ ਨੈਕਸਟ ਸਿੰਬਲ ਦੀ ਗੱਲ ਕਰਾਂਗੇ। ਨੈਕਸਟ ਆਪਾਂ ਕੌਮਿਆਂ ਦੀ ਗੱਲ ਕਰਦੇ। ਚਲੋ ਸਿੰਗਲ ਕੌਮੇ। ਲੈਫਟ ਅਲਟਰ ਨੂੰ ਮੈਂ ਪ੍ਰੈਸ ਕੀਤਾ, ਅਲਟਰ 0145 ਕੌਮਾ ਸ਼ੁਰੂ ਹੋ ਗਿਆ। ਜਦੋਂ ਮੈਂ ਇਸ ਕੌਮੇ ਨੂੰ ਬੰਦ ਕਰਨਾ, ਅਲਟਰ 0146 ਅਲਟਰ 0145 ਤੇ ਕੌਮਾ ਸ਼ੁਰੂ ਹੋਏਗਾ। ਅਲਟਰ 0146 ਤੇ ਕੌਮਾ ਕੀ ਹੋ ਜਾਏਗਾ? ਬੰਦ ਹੋ ਜਾਏਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਦੋਂ ਵੀ ਆਪਾਂ ਸਿੰਗਲ ਕੌਮੇ ਖੋਲ੍ਹਦੇ ਹਾਂ ਉਹਨੂੰ ਬੰਦ ਵੀ ਕਰਨਾ ਹੁੰਦਾ। ਜੇ ਇਨਵਾਈਟਡ ਕੌਮੇ ਡਬਲ ਕੌਮੇ ਨੂੰ ਓਪਨ ਕਰਾਂਗੇ ਤਾਂ ਡਬਲ ਕੌਮੇ ਨੂੰ ਵੀ ਬੰਦ ਕਰਨਾ ਹੋਏਗਾ। ਅਦਰਵਾਈਜ਼ ਸਾਡਾ ਜਿਹੜਾ ਪੰਜਾਬੀ ਟਾਈਪਿੰਗ ਦੇ ਵਿੱਚ ਜਿਹੜਾ ਇੱਕ ਮਿਸਟੇਕ ਆ ਜਾਏਗਾ, ਐਰਰ ਆ ਜਾਏਗਾ। ਕਈ ਵਾਰ ਇੱਦਾਂ ਹੁੰਦਾ ਕਿ ਇੱਕ ਛੋਟੀ ਜਿਹੀ ਗਲਤੀ ਦੇ ਨਾਲ, ਛੋਟੀ ਜਿਹੇ ਸਿੰਬਲ ਦੇ ਨਾਲ ਸਾਡਾ ਜਿਹੜੀ ਪੂਰੀ ਲਾਈਨ ਆ ਜਿਹੜੀ ਆ ਉਹ ਐਰਰ ਹੋ ਜਾਂਦੀ ਹੈ। ਇਸ ਕਰਕੇ ਸਾਡੀ ਜਿਹੜੀ ਐਕੂਰੇਸੀ ਜ਼ਿਆਦਾ ਨਹੀਂ ਆਉਂਦੀ ਗੀ, ਅਤੇ ਜਿਸ ਕਰਕੇ ਅਸੀਂ ਪੇਪਰ ਦੇ ਵਿੱਚੋਂ ਕੀ ਹੋ ਜਾਂਦੇ ਹਾਂ, ਟਾਈਪਿੰਗ ਟੈਸਟ 'ਚੋਂ ਫੇਲ ਹੋ ਜਾਂਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਹੁਣ ਡਬਲ ਕੌਮਿਆਂ ਦੀ ਗੱਲ ਕਰਾਂਗੇ। ਡਬਲ ਕੌਮੇ ਕਿਵੇਂ ਪਾਵਾਂਗੇ? ਲੈਫਟ ਸਾਈਡ ਵਾਲੇ ਅਲਟਰ ਨੂੰ ਪ੍ਰੈਸ ਕਰੀ ਰੱਖਣਾ, ਅਸੀਂ ਛੱਡਣਾ ਨਹੀਂਗਾ। ਅਲਟਰ 0147 ਜਦੋਂ ਹੀ ਮੈਂ ਅਲਟਰ 0147 ਨੂੰ ਪ੍ਰੈਸ ਕੀਤਾ ਤਾਂ ਡਬਲ ਕੌਮੇ ਸ਼ੁਰੂ ਹੋ ਗਏ। ਹੁਣ ਜਦੋਂ ਅਸੀਂ ਡਬਲ ਕੌਮਿਆਂ ਨੂੰ ਸ਼ੁਰੂ ਕੀਤਾ, ਇਹਨਾਂ ਨੂੰ ਬੰਦ ਵੀ ਕਰਨਾ ਪਏਗਾ। ਜਦੋਂ ਮੈਂ ਇਹਨਾਂ ਕੌਮਿਆਂ ਨੂੰ ਬੰਦ ਕਰਾਂਗਾ, ਫਿਰ ਮੇਰਾ ਕੋਡ ਹੋਏਗਾ ਅਲਟਰ 0148। 147 ਨਾਲ ਅਸੀਂ ਕੌਮਿਆਂ ਨੂੰ ਸ਼ੁਰੂ ਕੀਤਾ, 148 ਨਾਲ ਅਸੀਂ ਕੌਮਿਆਂ ਨੂੰ ਕੀ ਕਰਤਾ? ਬੰਦ ਕਰਤਾ। ਕਈ ਵਾਰ ਗੱਲ ਆਉਂਦੀ ਹੈ ਜਦੋਂ ਸਾਡੇ
ਪੈਰਾਗ੍ਰਾਫ ਦੇ ਵਿੱਚ ਸਮਾਸੀ ਸ਼ਬਦ ਆ ਜਾਂਦੇ ਨੇ। ਜਿਵੇਂ ਅਸੀਂ ਕਿਸੇ ਵੀ ਸਮਾਸੀ ਸ਼ਬਦ ਜਿਹਦੇ ਵਿੱਚ ਇੱਕ ਜੋੜਨੀ ਪਾਉਣੀ ਹੁੰਦੀ ਹੈ, ਅਤੇ ਜੋੜਨੀ ਇਹ ਮਾਈਨਸ ਵਾਲੇ ਸਾਈਨ ਤੋਂ ਹੀ ਪੈ ਜਾਏਗੀ, ਇਹ ਧਿਆਨ ਰੱਖਣਾ। ਇਹਦੇ ਲਈ ਅਲੱਗ ਤੋਂ ਕੋਈ ਸਿੰਬਲ ਨਹੀਂ ਹੈ। ਜਿਵੇਂ ਆਪਾਂ ਕਰਦੇ ਹਾਂ, ਕੋਈ ਵੀ ਵਰਡ ਲਿਖਦੇ ਹਾਂ, ਅੰਨ ਜੋੜਨੀ ਦਾਤਾ, ਠੀਕ ਆ। ਹੋਰ ਵਰਡ ਪਾ ਕੇ ਦਿਖਾਉਣਾ ਤੁਹਾਨੂੰ ਮੈਂ। ਇਹ ਮਾਈਨਸ ਵਾਲੇ ਸਿੰਬਲ ਤੋਂ ਹੀ ਅਸੀਂ ਪਾ ਦੇਣੀ ਜੋੜਨੀ। ਹੁਣ ਆਪਾਂ ਬ੍ਰੈਕਟ ਦੀ ਗੱਲ ਕਰਾਂਗੇ। ਬ੍ਰੈਕਟ ਜਿਹੜੀ ਆ ਉਹ ਡਾਇਰੈਕਟ ਹੀ ਪੈ ਜਾਂਦੀ ਹੈ ਸ਼ਿਫਟ ਕੀ ਨੂੰ ਪ੍ਰੈਸ ਕਰਕੇ, ਅਤੇ ਰਾਈਟ ਹੈਂਡ ਸਾਈਡ 'ਤੇ ਜਿਹੜੀ ਸ਼ਿਫਟ ਕੀ ਆ ਅਸੀਂ ਉਸ ਨੂੰ ਯੂਜ਼ ਕਰਕੇ ਡਾਇਰੈਕਟ ਜਿਹੜੀ ਬ੍ਰੈਕਟ ਦੀ ਵਰਤੋਂ ਕਰ ਸਕਦੇ ਹਾਂ। ਹੁਣ ਸਾਨੂੰ ਕਈ ਵਾਰ ਪੇਪਰ ਦੇ ਵਿੱਚ ਕੀ ਹੁੰਦਾ, ਕਿਸੇ ਨਾ ਕਿਸੇ ਸੈਂਟੈਂਸ ਦੇ ਮਗਰ ਜਦੋਂ ਸੈਂਟੈਂਸ ਖਤਮ ਹੋ ਜਾਂਦਾ ਉਹਦੇ ਅੰਤ ਦੇ ਵਿੱਚ ਇੱਕ ਡੰਡੀ ਦਾ ਸਾਈਨ ਲੱਗਦਾ ਹੈ। ਤੁਹਾਨੂੰ ਮੈਂ ਲਾ ਕੇ ਲਾਉਣਾ, ਜਿਵੇਂ ਸਨ ਵਰਡ ਆ ਗਿਆ, ਇਹਦੇ ਅੰਤ ਵਿੱਚ ਆਹ ਵਰਡ ਲੱਗਿਆ ਡੰਡੀ ਲੱਗਿਆ। ਡੰਡੀ ਕਿਵੇਂ ਪਾਵਾਂਗੇ? ਡੰਡੀ ਪਾਉਣ ਦੇ ਲਈ ਅਸੀਂ ਜਿਹੜੀ ਆਪਣੀ ਚੀਚੀ ਦੇ ਨਾਲ ਕੀਬੋਰਡ ਦੀ ਜਿਹੜੀ ਲੈਫਟ ਸ਼ਿਫਟ ਕੀ ਆ, ਲੈਫਟ ਸਾਈਡ 'ਤੇ ਸ਼ਿਫਟ ਕੀ ਆ, ਉਸ ਨੂੰ ਪ੍ਰੈਸ ਕਰਕੇ ਇੰਟੈਰੋਗੇਟਿਵ ਸਾਈਨ ਵਾਲੇ ਕੀ ਤੋਂ ਇੱਕ ਪਹਿਲਾਂ ਕੀ ਹੈ ਜਿਹੜੀ ਜਿਹਦੇ ਇਕੱਲਾ ਡਾਟ ਲਿਖਿਆ ਹੋਇਆ ਹੈ, ਉਸ ਕੀ ਨੂੰ ਜਦੋਂ ਪ੍ਰੈਸ ਕਰਾਂਗੇ ਨਾਲ ਦੀ ਨਾਲ ਹੀ ਸਾਡੀ ਜਿਹੜੀ ਡੰਡੀ ਪੈ ਜਾਊਗੀ। ਇੱਕ ਚੀਜ਼ ਮੈਂ ਤੁਹਾਡੇ ਹੋਰ ਧਿਆਨ 'ਚ ਲਿਆਉਣਾ ਚਾਹੁੰਦਾ, ਕਈ ਵਾਰ ਕੀ ਹੁੰਦਾ ਸਟੂਡੈਂਟਸ ਟਾਈਪਿੰਗ ਦੀ ਸਪੀਡ ਬਹੁਤ ਹੁੰਦੀ ਹੈ ਇਹਨਾਂ ਦੀ, ਮੀਨਸ 40 ਦੇ ਕਰੀਬ ਹੁੰਦੀ ਆ, ਪਰੰਤੂ ਉਹ ਪੇਪਰ ਦੇ ਵਿੱਚ ਅਸਫਲ ਹੋ ਜਾਂਦੇ ਆ, ਫੇਲ ਹੋ ਜਾਂਦੇ ਆ। ਉਹਦਾ ਕਾਰਨ ਕੀ ਹੈ? ਸਪੀਡ ਵਾਲੇ ਪਾਸੇ ਉਹ ਧਿਆਨ ਦਿੰਦੇ ਆ, ਪਰੰਤੂ ਉਹ ਐਕੂਰੇਸੀ ਵਾਲੇ ਪਾਸੇ ਧਿਆਨ ਨਹੀਂ ਦਿੰਦੇ। ਉਹ ਸਿੰਬਲਾਂ ਵਾਲੇ ਪਾਸੇ, ਉਹ ਇੰਟੈਰੋਗੇਟਿਵ ਸਾਈਨ ਵਾਲੇ ਪਾਸੇ, ਡੰਡੀਆਂ ਵਾਲੇ ਪਾਸੇ, ਬ੍ਰੈਕਟਾਂ ਵਾਲੇ ਪਾਸੇ, ਇਹਨਾਂ ਚੀਜ਼ਾਂ ਵਾਲੇ ਪਾਸੇ ਧਿਆਨ ਨਹੀਂ ਦਿੰਦੇ। ਅਗਰ ਤੁਹਾਡੀ ਸਪੀਡ 30 ਦੀ ਵੀ ਹੈ, ਤੁਸੀਂ ਪ੍ਰੋਪਰ ਐਕੂਰੇਟੀ ਦੇ ਰਹੇ ਹੋ, ਐਕੂਰੇਸੀ ਨਾਲ ਰਾਈਟ ਕਰ ਰਹੇ ਹੋ, ਤਾਂ ਤੁਸੀਂ 100% ਪ੍ਰੀਖਿਆ ਨੂੰ ਪਾਸ ਕਰੋਗੇ। ਇਸ ਕਰਕੇ ਤੁਸੀਂ ਇਹਨਾਂ ਨਿੱਕੀਆਂ ਨਿੱਕੀਆਂ ਗਲਤੀਆਂ ਨੂੰ ਜਿਹੜਾ ਤੁਸੀਂ ਧਿਆਨ 'ਚ ਰੱਖਣਾ। ਅਤੇ ਇੱਕ ਚੀਜ਼ ਹੋਰ ਦੇਖਣੀ ਆ, ਅਗਰ ਕਈ ਵਾਰ ਡੰਡੀ ਬਿਨਾਂ ਤੁਹਾਨੂੰ ਮੈਂ ਜਿਵੇਂ ਹੁਣ ਸਨ ਦੇ ਨਾਲ ਡੰਡੀ ਪਾਈ ਹੋਈ ਹੈ, ਮੈਂ ਵੀ ਨਾਲ ਹੀ ਪਾਈ ਆ। ਅਗਰ ਮੈਂ ਪੇਪਰ ਦੀ ਪ੍ਰੀਖਿਆ ਦੇਣ ਗਿਆ, ਪ੍ਰੀਖਿਆ ਦੇ ਵਿੱਚ ਜੇ ਉਹਨਾਂ ਨੇ ਸਪੇਸ ਦੇ ਕੇ ਡੰਡੀ ਪਾਈ ਹੋਵੇ ਮੰਨ ਲਓ, ਤਾਂ ਤੁਸੀਂ ਵੀ ਸਪੇਸ ਦੇ ਕੇ ਹੀ ਡੰਡੀ ਪਾਉਣੀ ਹੈ। ਅਗਰ ਤੁਸੀਂ ਡੰਡੀ ਨਾਲ ਲਾ ਕੇ ਪਾ ਦਿੰਦੇ ਹੋ ਤਾਂ ਤੁਹਾਡਾ ਉੱਥੇ ਵੀ ਐਰਰ ਆਏਗਾ। ਜਿੰਨੀ ਕੁ ਉੱਥੇ ਪੈਰਾਗ੍ਰਾਫ ਦੇ ਵਿੱਚ ਸਪੇਸ ਦਿੱਤੀ ਹੈ, ਸਪੇਸ ਤੋਂ ਬਾਅਦ ਕੋਈ ਸਿੰਬਲ ਪਾਇਆ ਹੈ, ਉਨੀ ਹੀ ਸਪੇਸ ਤੋਂ ਬਾਅਦ ਤੁਸੀਂ ਸਿੰਬਲ ਪਾਉਣਾ ਹੈ। ਅਗਰ ਤੁਸੀਂ ਫਸਟ ਅਟੈਂਪਟ ਦੇ ਵਿੱਚ ਪ੍ਰੀਖਿਆ ਪਾਸ ਕਰਨੀ ਚਾਹੁੰਦੇ ਹੋ, ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਦੇਣਾ ਹੈ। ਜਿਵੇਂ ਹੁਣ ਸਨ ਤੋਂ ਬਾਅਦ ਇੱਕ ਸਪੇਸ ਦੇ ਕੇ ਡੰਡੀ ਹੈ, ਅਗਰ ਪ੍ਰੀਖਿਆ ਦੇ ਵਿੱਚ ਬਿਲਕੁਲ ਨਾਲ ਡੰਡੀ ਪਾਈ ਹੈ ਤਾਂ ਤੁਸੀਂ ਨਾਲ ਹੀ ਕਰਕੇ ਡੰਡੀ ਪਾਉਣੀ ਹੈ ਅਤੇ ਸਪੇਸ ਬਾਅਦ 'ਚ ਦੇਣੀ ਹੈ। ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਦੇਣਾ ਹੈ। ਇਸ ਕਰਕੇ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਮੈਂ ਰਾਵੀ ਫੌਂਟ ਦੇ ਨਾਲ ਸੰਬੰਧਿਤ, ਇੰਗਲਿਸ਼ ਟਾਈਪਿੰਗ ਦੇ ਨਾਲ ਸੰਬੰਧਿਤ, ਪੰਜਾਬੀ ਟਾਈਪਿੰਗ ਦੇ ਨਾਲ ਸੰਬੰਧਿਤ ਹੋਰ ਵੀ ਤੁਹਾਡੇ ਨਾਲ ਵੀਡੀਓਜ਼ ਸ਼ੇਅਰ ਕਰਾਂਗਾ। ਇਸ ਕਰਕੇ ਜਿਨ੍ਹਾਂ ਨੇ ਵੀ ਆਪਣੀ ਪ੍ਰੀਖਿਆ ਪਾਸ ਕਰਨੀ ਹੈ ਪਹਿਲੇ ਅਟੈਂਪਟ ਦੇ ਵਿੱਚ, ਉਹ ਇਸ ਵੀਡੀਓ 'ਤੇ ਬਣੇ ਰਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡੀ ਜਿਹੜੀ ਟਾਈਪਿੰਗ ਦੀ ਸਪੀਡ ਆ, ਉਹ ਜੇ ਤੁਸੀਂ ਮੇਰੇ ਅਕੋਰਡਿੰਗ ਕਰੋਗੇ ਤੁਹਾਡੀ 50+ ਜਾਏਗੀ। ਮੈਂ ਖੁਦ ਨੇ 10 ਮਿੰਟਾਂ ਵਾਲੇ ਪੈਰੇ ਨੂੰ 5 ਮਿੰਟਾਂ ਦੇ ਵਿੱਚ ਟਾਈਪਿੰਗ ਟੈਸਟ ਪਾਸ ਕੀਤਾ ਹੋਇਆ ਹੈ। 3 ਵਾਰ ਟਾਈਪਿੰਗ ਟੈਸਟ ਪਾਸ ਕਰ ਚੁੱਕਾ ਹਾਂ, ਇੰਗਲਿਸ਼ ਵੀ ਪੰਜਾਬੀ ਵੀ, ਫਸਟ ਅਟੈਂਪਟ ਦੇ ਵਿੱਚ। ਇਸ ਕਰਕੇ ਤੁਸੀਂ ਵੀ ਜੇ ਟਾਈਪਿੰਗ ਟੈਸਟ ਪਾਸ ਕਰਨਾ ਚਾਹੁੰਦੇ ਹੋ, ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਫੋਲੋ ਜ਼ਰੂਰ ਕਰਨਾ ਹੈ। ਆਪਣੀ ਮਨਮਰਜ਼ੀ ਦਾ ਕੋਈ ਮੈਥਡ ਲਗਾ ਕੇ ਦਵਿੰਦੀ ਦਾ ਜਾਂ ਇੰਟੈਰੋਗੇਟਿਵ ਦਾ ਜਾਂ ਉਹ ਕੌਮਿਆਂ ਦਾ ਤੁਸੀਂ ਆਪਣੀ ਮਨਮਰਜ਼ੀ ਦੇ ਨਾਲ ਸਿੰਬਲ ਨਹੀਂ ਪਾਉਣਾ ਹੈ। ਕਈ ਵਾਰ ਕਿਸੇ ਪੰਜਾਬੀ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਹਾਂ ਨਰੇਸ਼ਨ ਦੀ ਫੋਰਮ ਦੇ ਵਿੱਚ ਕੁਛ ਵਰਡ ਕਹਿ ਰਿਹਾ ਹੁੰਦਾ ਕੋਈ ਪਰਸਨ, ਉਹਦੇ ਨੀਚੇ ਇੱਕ ਸਿੰਗਲ ਕੌਮਾ ਲੱਗਿਆ ਹੁੰਦਾ, ਉਹਦੇ ਲਈ ਕੋਈ ਕੋਡ ਨਹੀਂ ਹੈ, ਉਹ ਸਿੰਪਲ ਹੀ ਪੈ ਜਾਏਗਾ। ਤੁਹਾਨੂੰ ਮੈਂ ਦੱਸਦਾ, ਤੁਸੀਂ ਵੀਡੀਓ ਨੂੰ ਲਗਾਤਾਰ ਦੇਖੋ। ਜਿਵੇਂ ਰਾਮ ਨੇ ਸ਼ਾਮ ਨੂੰ ਕਿਹਾ, ਕਿਹਾ ਦੇ ਨੀਚੇ ਇੱਕ ਕੌਮਾ ਲੱਗੇਗਾ ਸਿੰਗਲ, ਉਹ ਵੈਸੇ ਹੀ ਲੱਗ ਜਾਏਗਾ। ਇੰਟੈਰੋਗੇਟਿਵ ਜਿਹੜੀ ਸਾਈਨ ਵਾਲੀ ਕੀ ਆ, ਉਹ ਤੋਂ ਲੈਫਟ ਸਾਈਡ ਨੂੰ ਤੀਜੀ ਕੀ ਹੈ, ਉੱਤੇ ਸਿੰਗਲ ਕੌਮੇ ਦਾ ਸਾਈਨ ਬਣਿਆ ਹੋਇਆ ਇੱਦਾਂ ਦਾ। ਇਸ ਕਰਕੇ ਤੁਸੀਂ ਇਸ ਸਾਈਨ ਨੂੰ ਇੱਦਾਂ ਪਾਉਣਾ ਹੈ। ਇਸ ਕਰਕੇ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਬੜੇ ਧਿਆਨ ਨਾਲ ਰੱਖਣਾ ਹੈ, ਤਾਂ ਜੋ ਤੁਸੀਂ ਇਸ ਟਾਈਪਿੰਗ ਨੂੰ ਟੈਸਟ ਨੂੰ ਜਿਹੜਾ ਕਲੀਅਰ ਕਰ ਸਕਦੇ ਹੋ। ਜਦੋਂ ਵੀ ਤੁਸੀਂ ਸਿੰਬਲ ਪਾਉਣੇ ਹਨ
ਤੁਸੀਂ ਜਿਹੜਾ ਕੀਬੋਰਡ ਤੇ ਲੈਫਟ ਸਾਈਡ ਅਲਟਰ ਵਾਲੀ ਜਿਹੜੀ ਕੀ ਆ, ਤੁਸੀਂ ਉਸ ਨੂੰ ਯੂਜ਼ ਕਰਕੇ ਜਿਹੜੇ ਜਿੰਨੇ ਵੀ ਸਿੰਬਲ ਪਾਉਣੇ ਹਨ ਉਸ ਨੂੰ ਯੂਜ਼ ਕਰਕੇ ਪਾਉਣੇ ਹਨ। ਰਾਈਟ ਵਾਲੀ ਅਗਰ ਤੁਸੀਂ ਕੀਜ਼ ਦੇ ਹੈਲਪ ਦੇ ਨਾਲ ਸਿੰਬਲ ਪਾਓਗੇ ਤੁਹਾਡੇ ਤੋਂ ਨਹੀਂ ਪੈਣਗੇ, ਇਸ ਕਰਕੇ ਤੁਸੀਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਦੇਣਾ। ਹੁਣ ਮੈਂ ਤੁਹਾਨੂੰ ਕੋਈ ਵੀ ਲਾਈਨ ਟਾਈਪ ਕਰਕੇ ਦਿਖਾਉਣਾ। ਇੱਕ ਚੀਜ਼ ਤੁਹਾਨੂੰ ਹੋਰ ਦੱਸਣੀ ਚਾਹੁੰਦਾ, ਜਿਵੇਂ ਆਪਾਂ ਮੈਂ ਵਰਡ ਪਾਉਂਦੇ ਹਾਂ, ਮੈਂ ਦੇ ਉੱਪਰ ਬਿੰਦੀ ਪੈਂਦੀ ਆ। ਬਿੰਦੀ ਪਾਉਣ ਦੇ ਲਈ ਆਪਾਂ ਕੀ ਕਰਨਾ, ਜਿਵੇਂ ਮੰਮਾ ਦਲਾਈਆਂ ਮੈਂ ਪਾਤਾ, ਮੈਂ ਪਾ ਕੇ ਮੈਂ ਜਿਹੜੀ ਰਾਈਟ ਹੈਂਡ ਵਾਲੀ ਸ਼ਿਫਟ ਕੀ ਨੂੰ ਪ੍ਰੈਸ ਕਰਕੇ ਤਾਂ ਮੈਂ ਐਕਸ ਕੀ ਨੂੰ ਪ੍ਰੈਸ ਕਰਨਾ, ਐਕਸ ਕੀ ਨੂੰ ਮੈਂ ਦੇ ਉੱਪਰ ਬਿੰਦੀ। ਜੇਕਰ ਅਗਰ ਤੁਸੀਂ ਮੈਂ ਦੇ ਉੱਪਰ ਇੱਦਾਂ ਬਿੰਦੀ ਨਹੀਂ ਪਾਉਂਦੇ ਤਾਂ ਤੁਹਾਡਾ ਉਹ ਗਲਤੀ ਮੰਨੀ ਜਾਏਗੀ, ਐਰਰ ਮੰਨਿਆ ਜਾਏਗਾ। ਅਗਰ ਤੁਹਾਡੇ ਪੈਰੇ ਦੇ ਵਿੱਚ 300 ਸ਼ਬਦਾਂ ਦੇ ਪੈਰੇ ਦੇ ਵਿੱਚ 15 ਵਾਰ ਵੀ ਮੈਂ ਵਰਡ ਆ ਜਾਂਦਾ ਹੈ, ਤੁਹਾਨੂੰ ਇਹ ਨਹੀਂ ਪਾਉਣਾ ਆਉਂਦਾ, ਬਿੰਦੀ ਨਹੀਂ ਪਾਉਣੀ ਉਹਦੇ ਨਾਲ, ਤਾਂ ਤੁਹਾਡੀ ਉਨੇ ਵਾਰੀ ਜਿਹੜੀ ਹੈ ਜਿਹੜੀ ਗਲਤੀ ਜਾਂ ਮਿਸਟੇਕ ਕਾਊਂਟ ਕੀਤੀ ਜਾਏਗੀ। ਤੁਹਾਨੂੰ ਮੈਂ ਫਿਰ ਦੱਸਣ ਲੱਗਾ, ਦੁਬਾਰਾ ਫਿਰ ਸੁਣ ਲਓ। ਜਿਵੇਂ ਕਿ ਮੈਂ ਵਰਡ ਪਾਇਆ, ਮੈਂ ਇੱਥੇ ਮੈਂ ਰਾਈਟ ਸਾਈਡ ਵਾਲੀ ਜਿਹੜੀ ਸ਼ਿਫਟ ਕੀ ਨੂੰ ਪ੍ਰੈਸ ਕੀਤਾ, ਮੈਂ ਛੱਡਿਆ ਨਹੀਂਗਾ। ਫਿਰ ਮੈਂ ਐਕਸ ਜਿਹੜਾ ਅਲਫਾਬੈਟ ਦਾ ਐਕਸ ਲੈਟਰ ਆ ਉਹਨੂੰ ਪ੍ਰੈਸ ਕਰੂੰਗਾ, ਨਾਲ ਦੀ ਨਾਲ ਹੀ ਦੇਖੋ ਮੈਂ ਦੇ ਉੱਪਰ ਇਹ ਬਿੰਦੀ ਜਿਹੜੀ ਆ ਪੈ ਚੁੱਕੀ ਹੈ। ਕਈ ਵਾਰ ਵਰਡ ਯਾਰ ਪੈਸੇਜ ਦੇ ਵਿੱਚ ਵਰਡ ਆ ਜਾਂਦਾ ਤੋਂ ਦੇ ਉੱਪਰ ਵੀ ਇੱਦਾਂ ਹੀ ਬਿੰਦੀ ਪਏਗੀ। ਰਾਈਟ ਤੋਂ ਵਰਡ ਪਾ ਲਾ। ਹੁਣ ਇਹਦੇ ਨਾਲ ਅਗਰ ਬਿੰਦੀ ਪਾਈ ਹੋਈ ਆ, ਰਾਈਟ ਵਾਲੀ ਸ਼ਿਫਟ ਕੀ ਪ੍ਰੈਸ ਕੀਤੀ ਤੇ ਮੈਂ ਐਕਸ ਨੂੰ ਪ੍ਰੈਸ ਕੀਤਾ ਤਾਂ ਨਾਲ ਦੀ ਨਾਲ ਹੀ ਵੇਖੋ ਤੋਂ ਦੇ ਨਾਲ ਵੀ ਬਿੰਦੀ ਪੈ ਚੁੱਕੀ ਹੈ। ਇਸ ਤਰ੍ਹਾਂ ਤੁਸੀਂ ਜਿਹੜੀ ਆ ਬਿੰਦੀ ਜਿਹੜੀ ਪਾਉਣੀ ਹੈ। ਜੋ ਸਟੂਡੈਂਟ ਜੋ ਵਿਦਿਆਰਥੀ ਆਪਣਾ ਟਾਈਪਿੰਗ ਟੈਸਟ ਪਾਸ ਕਰਨਾ ਚਾਹੁੰਦੇ ਹੋ ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਅਗਰ ਤੁਹਾਨੂੰ ਕਿਸੇ ਚੀਜ਼ ਦੀ ਨਹੀਂ ਸਮਝ ਲੱਗ ਰਹੀ, ਤੁਸੀਂ ਮੈਨੂੰ ਮੇਰੇ ਪਰਸਨਲ ਕੰਟੈਕਟ ਤੇ ਨੰਬਰ ਤੇ WhatsApp ਕਰਕੇ ਤੁਸੀਂ ਮੈਨੂੰ ਕਿਸੇ ਪੰਜਾਬੀ ਰਾਵੀ ਸੰਬੰਧੀ ਜਾਂ ਇੰਗਲਿਸ਼ ਸੰਬੰਧੀ ਜਾਂ ਆਪਣੀ ਸਪੀਡ ਨੂੰ ਇਨਕਰੀਜ਼ ਕਰਨ ਸੰਬੰਧੀ ਤੁਸੀਂ ਮੈਨੂੰ ਪੁੱਛ ਸਕਦੇ ਹੋ। ਤੁਹਾਨੂੰ ਮੈਂ ਨੰਬਰ ਵੀ ਡਿਸਪਲੇ ਕਰ ਦਿੰਦਾ, 994657111511। ਇਹ ਮੇਰਾ ਕੰਟੈਕਟ ਨੰਬਰ ਹੈ 9465711511। ਅਗਰ ਤੁਹਾਨੂੰ ਕਿਸੇ ਚੀਜ਼ ਦੀ ਨਹੀਂ ਸਮਝ ਲੱਗੀ, ਪਹਿਲੀ ਗੱਲ ਤਾਂ ਮੈਂ ਵੀਡੀਓ ਦੇ ਵਿੱਚ ਹੀ ਸਾਰਾ ਕੁਝ ਦੱਸਿਆ ਹੋਇਆ ਹੈ। ਅਗਰ ਫਿਰ ਵੀ ਤੁਹਾਨੂੰ ਨਹੀਂ ਸਮਝ ਲੱਗ ਰਿਹਾ, ਤੁਸੀਂ ਮੈਨੂੰ ਪਰਸਨਲੀ ਵੀ ਮੈਸੇਜ ਕਰਕੇ ਪੁੱਛ ਸਕਦੇ ਹੋ ਕਿ ਸਰ ਆਹ ਸਿੰਬਲ ਦੱਸੋ ਸਾਨੂੰ ਕਿਸ ਤਰ੍ਹਾਂ ਪਏਗਾ। ਇੱਕ ਚੀਜ਼ ਮੈਂ ਤੁਹਾਡੇ ਹੋਰ ਧਿਆਨ 'ਚ ਲਿਆਉਣਾ ਚਾਹੁੰਦਾ, ਕਈ ਵਾਰ ਵਿਦਿਆਰਥੀਆਂ ਦੇ ਇਹ ਦਿਮਾਗ 'ਚ ਹੁੰਦਾ ਵੀ ਸਰ ਪੇਪਰ ਦੇ ਵਿੱਚ ਬੈਕ ਸਪੇਸ ਕਾਊਂਟ ਹੋਏਗੀ ਕਿ ਨਹੀਂ ਹੋਏਗੀ। ਬੈਕ ਸਪੇਸ ਦੇਣ ਦੇ ਤੁਸੀਂ ਬੈਕ ਸਪੇਸ ਦੇ ਦਿੰਦੇ ਹੋ, ਉਹਦੇ ਕੀ ਨੁਕਸਾਨ ਨੇ। ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿ ਰਿਹਾ, ਅਗਰ ਤੁਸੀਂ ਵਾਰ-ਵਾਰ ਕਾਹਲੀ ਵਿੱਚ ਟਾਈਪਿੰਗ ਕਰਦੇ ਹੋ, ਵਾਰ-ਵਾਰ ਬੈਕ ਸਪੇਸ ਯੂਜ਼ ਕਰਦੇ ਹੋ, ਉਹਦੇ ਨਾਲ ਤੁਹਾਡਾ ਹੀ ਆਪਣਾ ਟਾਈਮ ਵੇਸਟ ਹੁੰਦਾ ਹੈ। ਇਸ ਕਰਕੇ ਤੁਸੀਂ ਪੇਪਰ ਦੇ ਵਿੱਚ ਬੈਕ ਸਪੇਸ ਵਾਰ-ਵਾਰ ਨਹੀਂ ਯੂਜ਼ ਕਰਨੀ। ਬੈਕ ਸਪੇਸ ਦੀ ਜਿਹੜੀ ਗਲਤੀ ਬਿਲਕੁਲ ਵੀ ਕਾਊਂਟ ਨਹੀਂ ਹੁੰਦੀ ਪੇਪਰ ਦੇ ਵਿੱਚ, ਤੁਹਾਨੂੰ ਮੈਂ ਇਹ ਵੀ ਕਲੀਅਰ ਕਰਨੀ ਚਾਹੁੰਦਾ ਹਾਂ। ਬੈਕ ਸਪੇਸ ਦੀ ਗਲਤੀ ਨਹੀਂ ਕਾਊਂਟ ਹੋਏਗੀ। ਬੈਕ ਸਪੇਸ ਦੇਣ ਨਾਲ ਸਿਰਫ ਤੁਹਾਡਾ ਹੀ ਟਾਈਮ ਵੇਸਟ ਹੋਏਗਾ। ਪੇਪਰ ਦੇ ਵਿੱਚ ਬੈਕ ਸਪੇਸ ਦਿਓਗੇ, ਜਿਵੇਂ ਮੈਂ ਇੱਥੇ ਟਾਈਪ ਕਰ ਰਿਹਾ, ਮੈਥੋਂ ਕੋਈ ਵਰਡ ਗਲਤ ਪੈ ਗਿਆ, ਮੈਂ ਰਾਜਾ ਪਾਉਣਾ ਸੀ, ਰਾਧਾ ਪੈ ਗਿਆ। ਮੈਂ ਜਦੋਂ ਬੈਕ ਸਪੇਸ ਦਊਂਗਾ, ਬੈਕ ਸਪੇਸ ਕਰਨ 'ਤੇ ਵੀ ਮੈਨੂੰ ਟਾਈਮ ਲੱਗਿਆ, ਜਦੋਂ ਮੈਂ ਨਵਾਂ ਵਰਡ ਪਾਊਂਗਾ ਉਦੋਂ ਵੀ ਮੈਨੂੰ ਟਾਈਮ ਲੱਗੇਗਾ। ਆ ਦੇਖੋ ਡਬਲ ਟਾਈਮ ਵੇਸਟ ਹੋ ਗਿਆ। ਇਸ ਕਰਕੇ ਤੁਸੀਂ ਬੈਕ ਸਪੇਸ ਦੇਣ ਦੀ ਕੋਸ਼ਿਸ਼ ਹੀ ਨਹੀਂ ਕਰਨੀ। ਕੋਸ਼ਿਸ਼ ਤੋਂ ਭਾਵ ਤੁਸੀਂ ਟਾਈਪਿੰਗ ਕਰਨ ਦੇ ਲਈ ਕਾਹਲੀ ਨਹੀਂ ਕਰਨੀ। ਤੁਸੀਂ ਇੱਦਾਂ ਹੀ ਟਾਈਪ ਕਰਨਾ ਪੇਪਰ ਦੇ ਵਿੱਚ, ਜਿਵੇਂ ਕਿ ਤੁਸੀਂ ਇੱਕ ਘਰ ਬੈਠ ਕੇ ਇੱਕ ਕੋਈ ਨਿਊਜ਼ ਜਾਂ ਕੋਈ ਲੈਟਰ ਆਮ ਤੌਰ 'ਤੇ ਟਾਈਪ ਕਰ ਰਹੇ ਹੋ, ਅਤੇ ਤੁਹਾਡਾ 100% ਤੁਹਾਡਾ ਜਿਹੜਾ 10 ਮਿੰਟਾਂ ਵਾਲਾ ਪੈਰਾ 7 ਮਿੰਟਾਂ ਦੇ ਵਿੱਚ ਕੰਪਲੀਟ ਹੋਏਗਾ। ਇਸ ਚੀਜ਼ ਦਾ ਤੁਸੀਂ ਧਿਆਨ ਦੇਣਾ। ਕੰਨਾ ਬਿੰਦੀ ਆ ਜਾਂਦੀ ਹੈ, ਜਿਵੇਂ ਆਇਆ ਤੇ ਬਿੰਦੀ ਆ ਗਈ। ਆਇਆ ਤਾਂ ਪਾ ਲਿਆ ਸੀ ਆਪਾਂ। ਇਹਦੇ ਉੱਪਰ ਬਿੰਦੀ ਪਾਉਣ ਦੇ ਲਈ ਰਾਈਟ ਸਾਈਡ ਦੀ ਜਿਹੜੀ ਸ਼ਿਫਟ ਕੀ ਨੂੰ ਪ੍ਰੈਸ ਕੀਤਾ ਤੇ ਐਕਸ ਨੂੰ ਮੈਂ ਪ੍ਰੈਸ ਕੀਤਾ, ਦੇਖੋ ਬਿੰਦੀ ਪੈ ਚੁੱਕੀ ਹੈ। ਇਸ ਤਰ੍ਹਾਂ ਕਰਕੇ ਡੰਡੀ ਪਾਉਣ ਲਈ ਮੈਂ ਤੁਹਾਨੂੰ ਆਲਰੇਡੀ ਪਹਿਲਾਂ ਦੱਸ ਚੁੱਕਿਆ ਹਾਂ। ਇਸ ਕਰਕੇ ਤੁਸੀਂ ਇਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਕੀ ਰੱਖਣਾ ਹੈ, ਧਿਆਨ ਰੱਖਣਾ ਹੈ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋਣ ਵਾਲੀ ਹੈ, ਇਸ ਕਰਕੇ ਇਸ ਵੀਡੀਓ ਦੇ ਅੰਤ ਤੱਕ ਜਿਹੜਾ ਤੁਸੀਂ ਬਣੇ ਰਹਿਣਾ ਹੈ। ਹਾਂਜੀ, ਤੁਹਾਨੂੰ ਮੈਂ ਸਿੰਬਲ ਦੱਸਣ ਲੱਗਿਆ ਕਿਹੜਾ ਸਿੰਬਲ ਕਿਵੇਂ ਪਾਉਣਾ, ਤੁਹਾਨੂੰ ਕੋਡ ਵੀ ਦਿਖਾਤਾ, ਤੁਸੀਂ ਸਕਰੀਨ ਦੇਖ ਰਹੇ ਹੋ। ਅਗਰ ਤੁਸੀਂ ਦਬਿੰਦੀ ਪਾਉਣੀ ਹੈ, ਤੁਹਾਡੇ ਸਾਹਮਣੇ ਦਬਿੰਦੀ ਨੇ, ਦਬਿੰਦੀ ਆ ਹੈ। ਦਬਿੰਦੀ ਨੂੰ ਪਾਉਣ ਦੇ ਲਈ ਤੁਸੀਂ ਲੈਫਟ ਅਲਟਰ ਕੀ ਨੂੰ ਪ੍ਰੈਸ ਕਰੀ ਰੱਖਣਾ, ਛੱਡਣਾ ਨਹੀਂਗਾ, ਅਤੇ 58 ਨਮੈਰਿਕ ਨੰਬਰ ਨੱਪਣਾ ਹੈ, ਅਤੇ ਨਾਲ ਦੀ ਨਾਲ ਹੀ ਰਾਵੀ ਫੌਂਟ ਦੇ ਵਿੱਚ ਜਿਹੜੀ ਹੈ ਦਬਿੰਦੀ ਇਹ ਪੈ ਜਾਵੇਗੀ। ਨੈਕਸਟ ਆਪਾਂ ਗੱਲ ਕਰਦੇ ਹਾਂ ਸਿੰਗਲ ਕੌਮੇ ਦੀ। ਸਿੰਗਲ ਕੌਮਾ ਪੰਜਾਬੀ ਦੇ ਵਿੱਚ ਪਾਉਣ ਦੇ ਲਈ ਕੀ ਕਰਨਾ, ਆਪਾਂ ਅਲਟਰ +0 1 4 5
0145 ਨੂੰ ਪ੍ਰੈਸ ਕਰੋਗੇ ਤਾਂ ਨਾਲ ਦੀ ਨਾਲ ਇਹ ਸਿੰਗਲ ਕੌਮਾ ਜਿਹੜਾ ਪੈ ਜਾਵੇਗਾ। ਨੈਕਸਟ ਆਪਾਂ ਗੱਲ ਕਰਦੇ ਹਾਂ ਸਿੰਗਲ ਕੌਮੇ ਨੂੰ ਬੰਦ ਕਰਨ ਦੇ ਲਈ ਅਲਟਰ 0146 ਇਹਦਾ ਕੋਡ ਹੈ। ਲੈਫਟ ਸਾਈਡ ਵਾਲੇ ਜਿਹੜਾ ਅਲਟਰ ਆ ਤੁਸੀਂ ਉਹਨੂੰ ਪ੍ਰੈਸ ਕਰਨਾ ਹੈ, ਪ੍ਰੈਸ ਕਰ ਹੀ ਰੱਖਣਾ ਹੈ। ਉਸ ਤੋਂ ਬਾਅਦ ਇਹਦੇ ਜਿਹੜਾ ਕੋਡ ਹੈ ਇਹਨੂੰ ਪ੍ਰੈਸ ਕਰਨਾ ਹੈ, ਨਾਲ ਦੀ ਨਾਲ ਜਿਹੜਾ ਇਹ ਪੈ ਜਾਵੇਗਾ। ਨੈਕਸਟ ਆਪਾਂ ਗੱਲ ਕਰਦੇ ਹਾਂ ਡਬਲ ਕੌਮਿਆਂ ਦੀ। ਕਈ ਵਾਰ ਪੈਰਾਗ੍ਰਾਫ ਦੇ ਵਿੱਚ ਕੋਈ ਗੱਲ ਕਹੀ ਗਈ ਹੁੰਦੀ ਆ, ਉਹ ਇਨਵਾਈਟਡ ਕੌਮਿਆਂ ਦੇ ਵਿੱਚ ਹੁੰਦੀ ਆ, ਅਤੇ ਉਹਨੂੰ ਇਨਵਾਈਟਡ ਕੌਮਿਆਂ 'ਚ ਬੰਦ ਕਰਨ ਦੇ ਲਈ ਅਲਟਰ 0147 ਤੋਂ ਜਿਹੜੇ ਕੌਮੇ ਸ਼ੁਰੂ ਹੋਣਗੇ। ਜਦੋਂ ਆਪਾਂ ਕੌਮਿਆਂ ਨੂੰ ਬੰਦ ਕਰਨਾ ਹੈ ਇਹਦਾ ਕੋਡ ਹੈ ਅਲਟਰ 0148 ਨਾਲ ਕੌਮੇ ਕੀ ਹੋਣਗੇ ਬੰਦ। ਨੈਕਸਟ ਗੱਲ ਕਰਦੇ ਹਾਂ ਆਪਾਂ ਜਦੋਂ ਕੋਈ ਵੀ ਸੈਂਟੈਂਸ ਦੇ ਵਿੱਚ ਕੋਈ ਹੈਰਾਨੀਵਾਚਕ ਗੱਲ ਕੀਤੀ ਹੁੰਦੀ ਹੈ ਉਹਦੇ ਵਿੱਚ ਐਕਸਕਲਾਮੇਟਰੀ ਜਿਹਨੂੰ ਪੰਜਾਬੀ 'ਚ ਆਪਾਂ ਵਿਸ਼ਰਾਮ ਚਿੰਨ੍ਹ ਕਹਿੰਦੇ ਹਾਂ ਇਹ ਪਾਇਆ ਹੁੰਦਾ ਹੈ। ਵਿਸ਼ਰਾਮ ਚਿੰਨ੍ਹ ਪਾਉਣ ਦੇ ਲਈ ਕੀ ਕਰਨਾ ਹੈ ਆਪਾਂ ਲੈਫਟ ਸਾਈਡ ਵਾਲੇ ਜਿਹੜੇ ਅਲਟਰ ਨੂੰ ਕੀਬੋਰਡ ਦੀ ਜਿਹੜੀ ਲੈਫਟ ਸਾਈਡ 'ਤੇ ਅਲਟਰ ਆ ਉਹਨੂੰ ਪ੍ਰੈਸ ਕਰਨਾ ਹੈ ਅਤੇ 33 ਜਦੋਂ ਅਸੀਂ ਪ੍ਰੈਸ ਕਰਾਂਗੇ ਨਾਲ ਦੀ ਨਾਲ ਹੀ ਜਿਹੜਾ ਇਹ ਐਕਸਕਲਾਮੇਟਰੀ ਜਿਹੜਾ ਸਾਈਨ ਹੈ ਇਹ ਪੈ ਜਾਵੇਗਾ। ਨੈਕਸਟ ਜਦੋਂ ਆਪਾਂ ਕੋਈ ਵੀ ਆਪਣਾ ਫਿਕਰਾ ਪੰਜਾਬੀ ਦਾ ਬੰਦ ਹੋ ਜਾਂਦਾ, ਸੈਂਟੈਂਸ ਬੰਦ ਹੋ ਜਾਂਦਾ, ਉਹਦੇ ਅੰਤ ਵਿੱਚ ਇੱਕ ਡੰਡੀ ਪਾਈ ਹੁੰਦੀ ਹੈ। ਡੰਡੀ ਪਾਉਣ ਦੇ ਲਈ ਕੀ ਕਰਨਾ ਆਪਾਂ ਸ਼ਿਫਟ ਕੀ ਨੂੰ ਪ੍ਰੈਸ ਕਰਨਾ ਹੈ ਤਾਂ ਬਿਲਕੁਲ ਹੀ ਰਾਈਟ ਸਾਈਡ 'ਤੇ ਇੰਟੈਰੋਗੇਟਰ ਕੀ ਦੇ ਮੂਹਰੇ ਇੱਕ ਕੀ ਹੈ ਜਿਹਦੇ ਉੱਪਰ ਇੱਕ ਡਾਟ ਦਾ ਸਾਈਨ ਲੱਗਿਆ ਹੋਇਆ ਹੈ। ਜਦੋਂ ਹੀ ਅਸੀਂ ਉਸ ਨੂੰ ਪ੍ਰੈਸ ਕਰਾਂਗੇ ਤਾਂ ਨਾਲ ਦੀ ਨਾਲ ਹੀ ਸੈਂਟੈਂਸ ਦੇ ਵਿੱਚ ਕੀ ਹੋ ਪੈ ਜਾਏਗੀ ਡੰਡੀ ਪੈ ਜਾਏਗੀ। ਕਈ ਵਿਦਿਆਰਥੀ ਕੀ ਕਰਦੇ ਨੇ ਇਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਇਗਨੋਰ ਕਰ ਦਿੰਦੇ ਨੇ ਵੀ ਮੈਂ ਸੈਂਟੈਂਸ ਤਾਂ ਲਿਖ ਹੀ ਦਿੱਤਾ, ਡੰਡੀ ਦੀ ਕੋਈ ਜ਼ਰੂਰਤ ਨਹੀਂ, ਪਰੰਤੂ ਇਹਨਾਂ ਚੀਜ਼ਾਂ ਦੀਆਂ ਕੀ ਹੁੰਦੀਆਂ ਨੇ ਗਲਤੀਆਂ ਕਾਊਂਟ ਹੁੰਦੀਆਂ ਨੇ, ਇਸ ਕਰਕੇ ਤੁਸੀਂ ਪੇਪਰ ਦੇ ਵਿੱਚੋਂ ਫੇਲ ਹੋ ਜਾਂਦੇ ਹੋ। ਨੈਕਸਟ ਕਰਕੇ ਦੁਬਿੰਦੀ ਕਿਵੇਂ ਪਾਉਣੀ ਹੈ, ਦੁਬਿੰਦੀ ਨੂੰ ਦੁਬਿੰਦੀ ਨਹੀਂ ਦੁਬਿੰਦੀ ਦੀ ਗੱਲ ਕਰਦੇ ਹਾਂ ਆਪਾਂ। ਦੁਬਿੰਦੀ ਨਹੀਂ ਇਹ ਜੋੜਨੀ ਇਹਨੂੰ ਕਹਿੰਦੇ ਆ ਪੰਜਾਬੀ ਦੇ ਵਿੱਚ, ਮੈਂ ਰੋਂਗ ਲਿਖਤਾ ਇੱਥੇ, ਜੋੜਨੀ ਹੁੰਦੀ ਹੈ ਇਹ। ਜੋੜਨੀ ਤੁਸੀਂ ਸਿੰਪਲ ਮਾਈਨਸ ਦੇ ਸਾਈਨ ਨਾਲ ਹੀ ਪਾ ਸਕਦੇ ਹੋ। ਜਿਹੜਾ ਕੀਬੋਰਡ ਦੇ ਰਾਈਟ ਹੈਂਡ ਸਾਈਡ 'ਤੇ ਇੱਕ ਕੀਬੋਰਡ ਹੁੰਦਾ ਉੱਥੇ ਜੋੜਨੀ ਮਾਈਨਸ ਦੇ ਸਾਈਨ ਨਾਲ ਹੀ ਪੈ ਜਾਏਗੀ, ਠੀਕ ਆ। ਬ੍ਰੈਕਟ ਕਿਵੇਂ ਪਾਉਣੀ ਆ, ਬ੍ਰੈਕਟ ਸਿੱਧੀਆਂ ਪੈ ਜਾਣੀਆਂ, ਸ਼ਿਫਟ ਕੀ ਨੂੰ ਤੁਸੀਂ ਪ੍ਰੈਸ ਕਰਨਾ ਅਤੇ 9 ਤੋਂ ਬ੍ਰੈਕਟ ਓਪਨ ਹੋ ਜਾਏਗੀ ਅਤੇ 0 ਵਾਲੇ ਤੋਂ ਕੀ ਹੋ ਜਾਏਗੀ ਬ੍ਰੈਕਟ ਬੰਦ ਹੋ ਜਾਏਗੀ। ਨੈਕਸਟ ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਮੈਂ ਵਰਡ ਦੇ ਨਾਲ ਤੁਸੀਂ ਬਿੰਦੀ ਪਾਉਣੀ ਹੈ, ਇੱਥੇ ਮੈਂ ਦੇ ਨਾਲ ਬਿੰਦੀ ਪਾਈ ਹੋਈ ਹੈ। ਸ਼ਿਫਟ ਕੀ ਨੂੰ ਪ੍ਰੈਸ ਪਹਿਲਾਂ ਮੈਂ ਪਾ ਲੈਣਾ ਸਿੰਪਲ, ਮੈਂ ਤੋਂ ਬਾਅਦ ਸ਼ਿਫਟ ਅਤੇ ਐਕਸ ਕੀ ਨੂੰ ਪ੍ਰੈਸ ਕਰਨਾ ਅਤੇ ਨਾਲ ਦੀ ਨਾਲ ਮੈਂ ਦੇ ਨਾਲ ਕੀ ਪੈ ਜਾਊਗੀ ਇਹ ਬਿੰਦੀ ਪੈ ਜਾਏਗੀ। ਨੈਕਸਟ ਕੰਨਾ ਬਿੰਦੀ ਕਿਵੇਂ ਪਾਉਣੀ ਹੈ, ਉਸੇ ਤਰ੍ਹਾਂ ਹੀ ਕੰਨਾ ਪਾ ਲਓ, ਜਿਹੜੇ ਵਰਡ ਪੂਰਾ ਕਰ ਲਓ। ਜਦੋਂ ਅਸੀਂ ਵਰਡ ਪਾ ਰਹੇ ਹਾਂ ਵਰਡ ਪਾਉਣ ਤੋਂ ਬਾਅਦ ਸ਼ਿਫਟ ਅਤੇ ਐਕਸ ਕੀ ਨੂੰ ਪ੍ਰੈਸ ਕਰੋ, ਉਹਦੇ ਨਾਲ ਕੀ ਪੈ ਜਾਏਗੀ ਕੰਨਾ ਬਿੰਦੀ। ਮੈਨੂੰ ਆਸ ਹੈ ਤੁਹਾਨੂੰ ਇਹ ਵੀਡੀਓ ਤੁਹਾਡੇ ਲਈ ਬਹੁਤ ਬੈਨੀਫੀਸ਼ੀਅਲ ਹੋਏਗੀ। ਬਹੁਤ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਕਮੈਂਟ ਕਰੋਗੇ, ਲਾਈਕ ਕਰੋਗੇ। ਅਗਰ ਫਿਰ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਕੰਟੈਕਟ ਨੰਬਰ ਦੇ ਦਾਂਗਾ, ਤੁਸੀਂ ਮੈਨੂੰ ਪਰਸਨਲੀ ਕੰਟੈਕਟ ਕਰਕੇ ਕਾਲ ਕਰਕੇ WhatsApp ਕਰਕੇ ਮੈਨੂੰ ਜਦੋਂ ਮਰਜ਼ੀ ਪੁੱਛ ਸਕਦੇ ਹੋ। ਸਰ ਵੀ ਮੈਂ ਆਪਣੀ ਟਾਈਪਿੰਗ ਸਪੀਡ ਇਨਕਰੀਜ਼ ਕਰਨੀ ਚਾਹੁੰਦਾ, ਮੈਂ ਫਸਟ ਅਟੈਂਪਟ ਦੇ ਵਿੱਚ ਆਪਣੀ ਪ੍ਰੀਖਿਆ ਪਾਸ ਕਰਨੀ ਚਾਹੁੰਦਾ, ਮੈਨੂੰ ਟਿਕਸ ਦਿਓ। 100% ਤੁਸੀਂ ਉਹ ਪ੍ਰੀਖਿਆ ਨੂੰ ਪਾਸ ਕਰ ਸਕੋਗੇ। ਅਗਰ ਤੁਹਾਡੀ ਅੱਜ ਵੀ 20 ਦੀ ਸਪੀਡ ਹੈ, ਤੁਸੀਂ 10-15 ਦਿਨਾਂ ਦੇ ਵਿੱਚ ਆਪਣੀ ਸਪੀਡ ਜਿਹੜੀ 30+ ਕਰ ਸਕਦੇ ਹੋ। ਮੇਰੇ ਕੋਲ ਬਹੁਤ ਸ਼ਾਰਟਕਟ ਮੈਥਡ ਨੇ, ਇਸ ਕਰਕੇ ਤੁਸੀਂ ਇਸ ਚੈਨਲ ਦੇ ਨਾਲ ਬਣੇ ਰਹੋ। ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਥੈਂਕ ਯੂ ਵੈਰੀ ਮੱਚ।